कहते आ की आ कहता ये धोन आले लीड़े का बैग है पंद्रह भी किलो आ माले दे पीर पाल कहते आपके कमां ते डटी भी है चक रही है कपड़े कर दी कर दी चलो भी चक दे फटे दविंदर वेख रही है भी माइक्रोवेव चल रहा कि नहीं चल रहा है पर प्लग लावे तो दविंदर फिर चलू ए तो नहीं चलना है मैंने लगता लग्या प्लग कि नहीं प्लग लग्या नहीं चलू किमें फिर ये हाँ जी सताल की हाल चाल आस करते सारे जने बहुत ही वधिया होंगे तो अज का ब्लॉग कर लगे शुरू उ संतरी कोट के अज जो बहुत वड्डा डिसीजन लिया गया है केंद्र सरकार वालों वो भी तुहानू आपां दसदे आ पर सब तो पहला रिंडियां बिंडियां नू दुध पीन दिओ जिहड़ा अज का सब तो वड्डा डिसीजन वो डिसीजन ये आ भी अज पलड़ा जिहड़ा लाया जाऊगा क्योंकि हुण मौसम हो गया ठीक तो गर्मी भी हो गई आंदी आ दुपहरे सो गर्मी नू मद्देनजर रखते हुए यह पलड़ा अज लाया जाऊगा क्योंकि फिर गांगा गांगा जिहड़ियां अंदर रख्या करांगे तो बाकी के पशु है जिहड़े छोटे मोटे रिंडे पिंडे उन्होंने रख्या करांगे बाहर सो लियाउणे आ पौड़ियां ते खोलदे आ पलड़ कराउणे आ जय जयकार जय जयकार जय जयकार मम्मी कट्ठा जिहा करके ना बाद च पूनी इहनू पूनी जिहनू पूनी बना के कट्ठा जिहा करके फिर सिट्टा एक डग्गी च लो भी पशु भी कहते हुण गया की बन गया अज महा यार ठंड जी लगती है इस वेले घंटा का ऐ ना करो पर कोई नहीं अज नहीं तो कल सत्त गए ये काम तो आपां नूं करना ही पैना सी ऐ जिहा झाक चल उधर चल चल पा चाह रेडी हो गया चुकी है बाकी का जो काम है वह 10 मिनट रुक के किया जाऊगा क्योंकि चाह का टी ब्रेक हो चुक है कौला ब्रेक दविंदर बन गया नहीं मैं तो आही चीज पसंद आ पिन्निया पुनिया पकौड़ी इज द बेस्ट टी स्टोर बेस्ट पकौड़ी इज द बेस्ट सत्ती खांदी वाला तां मूक लाग गई समान आ गया मूक दियां पुड़ियां दे दुद्धां दा पा हुण आपां हैगे आ जिहड़े बाहरले पशुआं दा जिहड़ा सिस्टम आ उह सैट करदे आ शायद फिर अज जाणा भी होवे तां जाणा भी होवे बाकी अजे पता नहीं गा सो इह उह कुड़ियां ने जिहड़ियां वड्डे वड्डे पशुआं दीआं मुक्तां हटा दिंदियां बंदे दा फिर चीज ही की आ अज तां फिर इह वी शेरनियां नहाउण गईआं शैंपू ला ला के नहाउण गईआं अज कढ़ांगे इहनां नूं चिट्टियां थोड़ियां जिहियां हो वेखो उहनूं नज़ारे आई जांदे आ सिर घसाउंदी कुरनी नाल अज तां मैनूं लगदा पशुआं नूं वी गर्मी दा पता लगण लग गिआ ते इधर वी शुरू कर दिया सामांगे अगले साल इधर आप अज पशु भी बाहर कढ़ते काम जोरां शोरां चली जांदा बब्बू वर्गियां देख रही साडे मेकअप कहो जिहा लगदा गा चल कोई नहीं ब्याह तो बाद सोहना लगन लगदा हुंदा इधर दविंदर दे कपड़े कपड़े रेडी आ तुहानूं आपां दस्सिया सी आपां शायद अज जावांगे रिश्तेदारी सो फाइनली उह टाइम आ चुक्या गा सो बाल साडे खड़े हो चुके ने आ देख लो आपां जा रहे हां भूआ पिंड धौण अड्ड दी क्योंकि उत्ते तां फिर चिट्टा चिट्टा लग गया ते उहदे थल्ले फिर आ जिहड़ियां हुंदियां इत्थे तां फिर घसाउणा ही पैंदा बुरश माड़ा माड़ा तो लो वी हुण आपां जिहड़ा सवेरे सवेरे पलड़ भिउंता सी उहनूं आपां कढ दईए बाहर क्योंकि फिर आपां जाणांगा भूआ के उह तों पहलां पहलां आपां चक्की रख के आउणी आ खुशी के घरे क्योंकि मैं लगता मैं पहला ब्लॉग दे विच कहता होणा वी 1.5 साल 1.5 साल नहीं चक्की दिंदी पर उह सवा महीना हुंदी आ वी हलाई दी नहीं हुंदी ते हो सकदा किसे नूं होर लोड़ होवे क्योंकि अपना सवा महीना हो गया पूरा
ਬੱਬੂ ਸੰਗ ਮੰਨਦੀ ਆ। ਚਲੋ ਕੋਈ ਗੱਲ ਨਹੀਂ, ਨਹਾਉਣ ਕੌਣ ਗਿਆ? ਮੰਮੀ ਦਵਿੰਦਰ ਪਾਪੀ ਕੱਪੜੇ ਬ੍ਰਸ਼ ਕਰਦੇ ਨੇ ਮੰਮੀ ਦੇ। ਚਲੋ ਚਲੋ ਫਿਰ ਕੱਢ ਲਈਏ, ਕੱਢ ਦਈਏ 10-15 ਮਿੰਟ ਲਾ ਕੇ, ਮਾਰਦੇ ਬੁਰਸ਼ ਜਾਂ ਘਸਾ ਕੇ ਧੌਣ ਧੂਣ ਤੇ ਵੀ ਗੇਚੀ ਗੁੱਚੀ ਚ ਨਿਖਰ ਗਿਆ। ਲਓ ਜੀ ਕੰਮ ਕਮਾਂਦਰੇ ਚੰਗੀ ਗੱਲ ਆ। ਪਤਾ ਕੀ ਚੱਕਰ ਆ ਇਹ ਆਪਾਂ ਜਿਹੜਾ ਪਿਆਉਂਦਾ ਨਾ ਇਹਦੀ ਆਹ ਮੈਲ ਜੀ ਉੱਗਲ ਗਈ ਤਾਂ ਹੀ ਹਨਾ। ਸਹੀ ਆ ਸਹੀ ਆ, ਚੱਕ ਲਓ ਫਟੋ। ਆ ਬੱਬੂ ਨੂੰ ਕਹਿ ਦਿੰਦੇ ਸੀ ਜੀ, ਹੁਣ ਤੁਸੀਂ ਫੇਸ ਦਿਖਾ ਸਕਦੇ ਹੋ, ਤੁਸੀਂ ਬਹੁਤ ਸੁੰਦਰ ਤੇ ਹੋਰ ਕੁਛ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਤੁਹਾਡੀ ਖੂਬਸੂਰਤੀ ਨੂੰ ਬਿਆਨ ਕਰਨ ਲਈ। ਇੰਨਾ ਇੰਨਾ ਮਣ ਮਣ ਪੱਕੀ ਮਿੱਟੀ ਲਾ ਕੇ ਮੂੰਹ ਤੋਂ ਮੂੰਹ ਦਿੱਤੀ ਗਈ ਆ। ਮੈਂ ਕਿਹਾ ਮਣ ਮਣ ਹਾਂ, ਮੇਕਅਪ ਹੁਣ ਹੀ ਅਸਲ 'ਚ ਸੋਹਣਾ ਲੱਗਦਾ, ਬਲੱਸ਼ਰ ਹੀ ਐਡਾ ਐਡਾ ਲਾ ਲਿਆ ਇਹਨੇ ਤਾਂ। ਚੱਕ ਦੋ ਫੱਟੇ ਫਟਾਫਟ ਜਾ। ਹਾਂ ਹੈਲਪਰ ਵੱਡੇ ਤਕੜੇ ਹੀ ਰੱਖੇ ਆ, ਹੈਲਪਰ ਤਕੜੇ ਹੀ ਰੱਖ ਰੱਖਿਆ, ਕੰਮ ਬਹੁਤ ਹੈ। ਹਾਂ ਸਹੀ ਗੱਲ ਆ, ਤੂੰ ਵੇਖ ਲਓ ਹਜੇ ਥੋੜ੍ਹਾ ਜਿਹਾ ਮਤਲਬ ਹਜੇ 5-4 ਦਿਨ ਹੀ ਹੋਏ ਆ ਠੰਡ ਜੀ ਮਤਲਬ ਆਏ ਨੂੰ, ਤੇ ਹੁਣ ਦੁਪਹਿਰੇ ਇੰਨਾ ਸੇਕ ਜਿਹਾ ਵਰਨ ਵੀ ਲੱਗ ਗਿਆ। ਚਲੋ ਠੀਕ ਆ ਫਿਰ ਮਿਲਦੇ ਹਾਂ ਧੋਲੋ ਪੱਲੜ। ਸੋ ਆਪਾਂ ਰੈਡੀ ਸ਼ੈਡੀ ਹੋ ਚੁੱਕੇ ਹਾਂ ਭੂਆ ਦੇ ਜਾਣ ਦੇ ਲਈ ਪਿੰਡ, ਪਰ ਉਹ ਤੋਂ ਪਹਿਲਾਂ ਸਾਨੂੰ ਜਿਹੜਾ ਕੰਮ ਆ ਮੇਨ ਉਹ ਕਰਨਾ ਜ਼ਰੂਰੀ ਆ, ਜਿਹੜਾ ਚੱਕੀ ਛੱਡਣ ਵਾਲਾ ਗਾ, ਕਿਉਂਕਿ ਜਿਹੜੇ ਕੰਮ ਰਹਿੰਦੇ ਰਹਿ ਜਾਂਦੇ ਹੈਗੇ, ਅਤੇ ਅੱਗੇ ਉਹ ਵਾਲਾ ਕੰਮ ਸੀਗਾ ਆਪਣਾ ਪੱਲੜ ਧੋਤਾ ਗਾ, ਉਹਨੇ ਵੀ ਰਹਿੰਦੇ ਰਹੀ ਜਾਣਾ ਸੀਗਾ। ਲਓ ਵੀ ਚੱਕੀ ਚੱਕ ਲਈ ਆਪਾਂ, ਚੱਕੀ ਇਹਦਾ ਹੈਂਡਲ ਕਿੱਥੇ ਆ? ਆ ਜਾ ਖੜ ਜਾ, ਮੈਂ ਹੈਂਡਲ ਵੀ ਚੱਕ ਲਿਆਵਾਂ, ਕੋਟਾ ਵੀ ਲਿਆਵਾਂ, ਕੋਟਾ ਤੇ ਹੈਂਡਲ ਆ ਸੀ ਇਹ ਵੀ ਨਾਲ ਹੀ ਸੀਗਾ। ਹਾਂ ਸਾਰਾ ਸੀ ਇਕੱਠਾ ਹੈ ਤੇ ਹੋਰ ਭਾਰੀ ਬਹੁਤ ਆ। ਅੰਕਲ ਦੇ ਲੈ, ਇਕੱਲੇ ਨੇ ਚੱਕ ਕੇ ਰੱਖ ਦੀ ਸਾਰਾ ਕੁਛ ਅੰਕਲ ਜੀ ਨੇ, ਰੱਖ ਹੀ ਦਿੰਦਾ ਬੰਦਾ ਇੱਧਰ ਤਾਂ ਨਹੀਂ, ਦੂਜੂ ਰੱਖ ਬਾਈ ਭਾਰੀ ਆ ਇਹ। ਅਹੇ ਚੱਲ ਖੋਲ ਜੀ, ਫਾਟਕ ਖੁੱਲ ਗਿਆ। ਅੱਗੇ ਫਾਟਕ ਲੱਗਦਾ ਹੁੰਦਾ ਜਦੋਂ ਆਉਣੇ ਆ, ਅੱਜ ਫਾਟਕ ਖੁੱਲਿਆ ਹੈਗਾ ਜਦੋਂ ਆਏ ਆ, ਉਹਨਾਂ ਨੂੰ ਪਤਾ ਕਾਲੀ ਆ ਜਾਣਾ ਹੈਗਾ ਰਿਸ਼ਤੇਦਾਰਾਂ ਚ। ਲੋ ਵੀ ਸੱਜਣੋ ਮਿੱਤਰੋ ਪ੍ਰੇਮੀਓ, ਆਪਾਂ ਪਹੁੰਚ ਚੁੱਕੇ ਆ ਖੁਸ਼ੀ ਕੇ ਘਰ। ਲੈ ਵੀ ਕੌਣ ਕੌਣ ਬੈਠਾ? ਮੈਨੂੰ ਲੱਗਦਾ ਉਹ ਆ, ਕੌਣ ਕੀ ਨਾਮ ਉਹਦਾ? ਅਜੇ ਅਜੇ ਤੇ ਆਂਟੀ ਆ। ਅੱਛਾ ਚੱਲ ਮੈਂ ਬੈਠੀ ਨਾ ਨਾ ਇਹਨੇ ਕੀ ਨਾ ਮੰਮੀ ਭਾਬੀ ਤੇ ਦਿਲ ਖੁਸ਼ ਪੁੱਛੇ ਫਿਰ ਇਹਨਾਂ ਨੂੰ ਹੋ ਗਏ ਤਿਆਰ ਤੂਰ ਕੇ ਨਹੀਂ ਹੋਏ ਹਜੇ ਹੋਏ ਨਹੀਂ ਤਿਆਰ, ਕਿੰਨਾ ਟਾਈਮ ਲੱਗੂਗਾ? ਝੁੰਮਕੇ ਨਹੀਂ ਲੋਟ ਆ ਰਹੇ ਬੇ ਝੁੰਮਕੇ ਆ ਪਾ ਕੇ ਜਾਣੇ ਆ ਮੇਰੇ ਪੈਰਾਂ ਦੀ ਵੀਡੀਓ ਨਾ ਬਣਾ। ਤੂੰ ਕੌਣ ਕੌਣ ਚਿੱਟੇ ਕਰਦੇ ਆ ਜੋ ਐਂ ਨੱਪ ਕੇ ਉਂਗਲ ਬ੍ਰਾਈਟਨੈਸ ਤਾਂ ਉਹਨੂੰ ਚੱਕ ਤੇ ਚਿੱਟੇ ਹੋ ਜਾਣਗੇ ਤੇ ਸਹੀ ਤਾਂ ਆ ਗਏ ਇਹਨੂੰ ਦਵਿੰਦਰ ਨੂੰ ਕੈਮਰਾ ਨਹੀਂ ਸੀ ਦਿਸਿਆ, ਭੱਜੀਏ ਭੱਜੀ ਉੱਥੋਂ ਆ ਕੇ ਕੈਮਰੇ ਦੇ ਮੂਹਰੇ ਹੋ ਕੇ ਬਹਿ ਗਈ ਜਮਾ ਆਪਦੇ ਆਪ ਹੀ। ਕੀ ਹੋ ਗਿਆ? ਸਹੀ ਨਹੀਂ ਹੋਣਾ ਝਾਂਜਰ ਖੜਕਾਟ ਘੱਟ ਪਾਉਂਦੀਆਂ ਤੇਰੀਆਂ ਹਨਾ, ਅਮਨ ਦੀਆਂ ਬਾਲਾ ਪਾਉਂਦੀਆਂ ਛੰਨ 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 ਕਰ ਦੇਣਾ। ਚਲੋ ਯਾਰ ਹੋ ਗਏ ਤਿਆਰ, ਹਜੇ ਕਿੰਨਾ ਟਾਈਮ ਲੱਗੂ ਤੁਹਾਨੂੰ? ਰੱਖ ਗਏ ਸਮਾਨ ਸਮੂਨ, ਲੀੜਾ ਕੱਪੜਾ ਲੇਟ ਵਾਲਾ ਹੋ ਗਿਆ ਪਹਿਲੀਆਂ ਜੀ ਗਿੱਡਾਂ ਕੱਢ ਲਾ। ਅੱਛਾ ਇੱਧਰ ਵੀ ਹੋਏ ਰਹਿੰਦਾ ਮਿਲਣ ਨਾਲ ਕਾਹਦੇ ਵਾਸਤੇ? ਗਿੱਡਾ ਕੱਢ ਲਾ ਮਿਲਣ ਵਾਸਤੇ। ਚੱਲ ਠੀਕ ਆ, ਮੇਰੇ ਨਾਲ ਵੀ ਮਿਲ ਲਓ ਫਿਰ ਆ ਜਾਓ, ਚੰਗਾ ਫਿਰ ਮਿਲ ਆਏ ਕੱਲ ਨੂੰ ਪਰਸ ਚੌਥੇ। ਚੱਲ ਬੈਠਾ
ਚੰਗਾ ਫਿਰ ਸਤਿ ਸ੍ਰੀ ਅਕਾਲ ਇਹਨੂੰ ਕਿਹਾ ਸੀ ਕਹਿੰਦੇ ਕੱਪੜੇ ਪਾ ਲੋ ਕਿਹਨੂੰ ਕਿਹਾ ਸੀ ਚੱਲ ਕੋਈ ਗੱਲ ਨਹੀਂ ਲੋ ਵੀ ਤਿਆਰ ਹੋ ਗਏ ਹਾਂਗੇ ਹੁਣ ਜਾਣ ਲੱਗਿਆ ਪੱਪੂ ਆ ਕੇ ਪਿੰਡ ਨੂੰ ਪਰ ਥੋੜਾ ਜਿਹਾ ਔਖਾ ਹੋ ਜਾਂਦਾ ਇੱਕ ਦਿਨ ਅਸੀਂ ਘਰੇ ਆਉਣੇ ਅਗਲੇ ਦਿਨ ਘਰੇ ਨਹੀਂ ਦੇ ਇੱਕ ਦਿਨ ਮੈਂ ਪੱਠੇ ਲਾਉਣਾ ਅਗਲੇ ਦਿਨ ਡੈਡੀ ਲਾਉਂਦੇ ਆ ਸੋ ਚਲੋ ਕੋਈ ਗੱਲ ਨਹੀਂ ਬਸ ਇੱਕ ਦੋ ਚਾਰ ਰਿਸ਼ਤੇਦਾਰੀਆਂ ਰਹਿ ਗਈਆਂ ਕੰਮ ਨਿਬੜ ਹੀ ਜਾਣਾਗਾ ਉਸ ਤੋਂ ਬਾਅਦ ਫਿਰ ਘਰੇ ਹੀ ਆਪਾਂ ਤੇ ਨਾਲੇ ਆਪਣੀ ਗੋਡੀ ਗਾਡੀ ਦਾ ਕੰਮ ਚੱਲ ਪੈਣਾਗਾ ਹੁਣ ਆਪਾਂ ਚੱਲਦੇ ਹਾਂ ਬਾਜ਼ਾਰ ਬਾਜ਼ਾਰ ਜਾ ਕੇ ਪਹਿਲਾਂ ਕੰਮ ਪਤਾ ਕਰਨਾਗਾ ਆਪਾਂ ਕੈਨੇਡਾ ਦੇ ਕੋਰੀਅਰ ਦੇ ਪੈਸੇ ਪਤਾ ਕਰਨੇ ਆ ਵੀ ਕਿੰਨੇ ਕੁ ਰੁਪਈਆਂ 'ਚ ਹੁੰਦਾ ਗਾ ਮਤਲਬ ਕਿਲੋ ਦੇ ਹਿਸਾਬ ਕਿਤਾਬ ਨਾਲ ਕੀ ਲੱਗਦੇ ਹੈਗੇ ਕਿਉਂਕਿ ਕਿਸੇ ਨੇ ਕੁਛ ਭੇਜਣਾ ਗਾ ਉਹ ਪਤਾ ਕਰਨਾ ਗਾ ਹਾਂਜੀ ਵੈਲਕਮ ਕਰਦੇ ਹਾਂਗੇ ਤੁਹਾਡਾ ਆਪਾਂ ਘਰੇ ਆ ਗਏ ਹਾਂ ਵਾਪਸ ਕਿਉਂਕਿ ਜਾਣ ਦਾ ਸਾਡਾ ਸਬੱਬ ਹੀ ਨਹੀਂ ਬਣਿਆ ਰਾਹ 'ਚ ਅਸੀਂ ਜਾਂਦੇ ਜਾਂਦੇ ਅਸੀਂ ਕਿਹਾ ਚਲੋ ਯਾਰ ਛੱਡੋ ਪਰਾ ਦਵਿੰਦਰ ਕਹਿੰਦੀ ਮੇਰਾ ਜੀ ਜਾਣੀ ਕਰ ਰਿਹਾ ਨਹੀਂ ਜਾਂਦੇ ਮੈਂ ਕਿਹਾ ਚਲੋ ਫਿਰ ਚੱਲ ਵੜਦੇ ਘਰੇ ਕਿਉਂਕਿ ਚੱਪਲਾਂ ਰਹਿ ਗਈਆਂ ਸੀਗੀਆਂ ਚੱਪਲਾਂ ਲੈਣ ਆਏ ਆ ਉਹ ਭੁੱਲ ਗਏ ਸੀਗੇ ਦਵਿੰਦਰ ਦੀਆਂ ਬੋਲੋ ਬਾਹਰ ਅਸੀਂ ਤਾਂ ਫੇਰ ਆ ਗਏ ਸਾਡਾ ਜੀ ਨਹੀਂ ਕਰਿਆ ਜਾਣ ਨੂੰ ਅਸੀਂ ਮੁੜਿਆ ਏ ਕਿਲੋ ਸਮਾਨ ਤੇ ਕਿਲੋ ਦਾ ਹੈਗਾ 2800 ਖਰਚਾ ਜੇ 2 ਕਿਲੋ ਕਰਦੇ ਆ ਫਿਰ ਹੈਗਾ 3800 ਖਰਚਾ ਜੇ ਆਪਾਂ 10 ਕਿਲੋ ਤੋਂ ਉੱਪਰ ਕਰਦੇ ਆ ਫਿਰ ਪਰ ਕੇਜੀ 850 ਰੁਪਿਆ ਸੋ ਚਲੋ ਫਿਰ ਤਾਂ 10 ਕਿਲੋ ਦੇ ਉੱਤੇ ਭੇਜਣ ਦਾ ਹੀ ਫਾਇਦਾ ਹੈਗਾ ਪਰ ਹਾਂ 10 ਕਿਲੋ ਦੇ ਉੱਤੇ ਬੰਦਾ ਭੇਜ ਕੇ ਕੀ ਕਰੂ ਕਿ ਨਹੀਂ ਜੇ ਬੰਦੇ ਨੂੰ ਚਾਹੀਦੇ ਕਿਲੋ ਆ ਭੂਆ ਵਰਗਿਆਂ ਦੇ ਲਈ ਕੋਈ 100 ਕਿਲਾ ਲੈ ਲਈਏ ਕਿਉਂਕਿ ਤੁਹਾਨੂੰ ਪਤਾ ਹੀ ਆ ਫਿਰ ਕੁੜੀ ਦੇ ਘਰੇ ਖਾਲੀ ਹੱਥ ਨਹੀਂ ਜਾਂਦੇ ਹੁੰਦੇ ਕੁੱਕੜ ਨਾਲ ਲੈ ਚੱਲ ਗਏ ਮੋਮੋਸ ਹੈਂ ਕੁੱਕੜ ਨਾਲ ਲੈ ਚੱਲ ਗਏ ਕਿ ਮੋਮੋਸ ਲੈ ਚੱਲ ਗਏ ਕੇਲੇ ਨੂੰ ਯਾਰ ਬੜੀ ਅੱਗ ਲੱਗੀ ਪਈ ਹੈ 70 ਰੁਪਈਏ ਕਿਲੋ ਕੇਲਾ ਬਹੁਤ ਮਹਿੰਗਾਈ ਵੱਧਦੀ ਜਾ ਰਹੀ ਆ ਇੱਕ ਆਮ ਨਾਗਰਿਕ ਦਾ ਜਿਉਣਾ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਮੁਸ਼ਕਿਲ ਹੋ ਚੁੱਕਿਆ ਕੇਲਿਆਂ ਨੂੰ ਅੱਗ ਲਾਈ ਪਈ ਹੈਗੀ 70 ਰੁਪਈਏ ਕਿਲੋ ਮੰਡੀ ਵੀ ਆਹੀ ਰੇਟ ਆ ਮੰਮੀ ਲੈ ਜਾ ਯਾਰ ਕਮਾਲ ਆ ਕਿੱਥੇ ਮੰਡੀ ਮੈਂ ਕੱਲ ਹੀ ਲੈ ਕੇ ਗਿਆ ਆਹੀ ਰੇਟ ਆ ਟੋਲ ਦਾ ਬੜਾ ਨਹੀਂ ਯਾਰ ਹੈਗਾ ਆਧਾਰ ਕਾਰਡ ਦਿਖਾਓ ਨਾ ਮਿਲੂ ਵੈਸੇ ਸਹੀ ਹੈਗਾ ਇਹ ਫਿਰ ਚੱਲ ਆਪਾਂ ਤਾਂ ਹੈਗੇ ਇੱਥੋਂ ਦੀ ਹੈਗੇ ਆਪਾਂ ਨੂੰ ਤਾਂ ਕੀ ਕਹਿਣਾ ਇਹਨਾਂ ਨੇ ਨਹੀਂ ਹੁਣ ਤੂੰ ਵੀ ਵਾਰੀ ਵਾਰੀ ਮੰਗਦਾ ਹੀ ਰਹਿਣਾ ਕਿਤੇ ਨੰਨ ਟੱਕਰ ਨੂੰ ਆਪਾਂ ਇੱਧਰ ਨੂੰ ਆਉਣਾ ਹੀ ਘੱਟ ਹੁੰਦਾ ਗਾ ਮੰਮੀ ਇੱਧਰ ਨੂੰ ਆਉਣਾ ਆ ਭੂਆ ਕੋਲੇ ਆਉਣੇ ਹੁੰਦੇ ਆਪਾਂ 5-6 ਮਹੀਨੇ ਤੋਂ ਕਿਤੇ ਤੇ ਲਓ ਵੀ ਭੂਆ ਜੀ ਕੇ ਪਿੰਡ ਪਹੁੰਚ ਚੁੱਕਿਆ ਭੂਆ ਜੀ ਕੇ ਪਿੰਡ ਹੀ ਲੱਗਾ ਹੈਗਾ ਟੋਲ ਹੈ ਤੇ ਫਿਰ ਇਹ ਟੋਲ ਇਹਨਾਂ ਨੂੰ ਹੈਗਾ ਫ੍ਰੀ ਸੋ ਤਾਂ ਕਰਕੇ ਮੈਂ ਫਿਰ ਫੁੱਫੜੀ ਦਾ ਆਧਾਰ ਕਾਰਡ ਮੰਗਾਇਆ ਸੀ ਦਿਖਾ ਕੇ ਲੰਘ ਗਏ ਆਪਾਂ ਗੱਡੀ ਪਹਿਲਾਂ ਭੂਆ ਕੇ ਘਰ ਵੱਲ ਹੀ ਮੋੜ ਲੈ ਇੱਧਰ ਫੁੱਫੜੀ ਦਾ ਉੱਡੀ ਜਾਂਦੇ ਹੈਗੇ ਫਿਰ ਧਿਆਨ ਨਹੀਂ ਗਿਆ ਲਓ ਜੀ ਧਰਮਗੜ੍ਹ ਛਤਰਾ ਸਿੱਧੂ ਭੱਠਾ ਇੱਟਾਂ ਉੱਟਾਂ ਲੈਣੀਆਂ ਹੁਣ ਗਿੱਦੜਵੇ ਦੇ ਏਰੀਏ ਸੰਪਰਕ ਕਰਿਆ ਕਰੋ ਆਪਣੀ ਭੂਆ ਕਹੀ ਆ ਭੱਠਾ ਹਾਂ ਸਾਗੇ ਹੁੰਦੇ ਸਾਰੇ ਭੂਆ ਕਿਤੇ ਹਾਂਜੀ ਕੀ ਹਾਲ ਚਾਲ ਆ ਸਤਿ ਸ਼੍ਰੀ ਅਕਾਲ ਮੈਂ ਕਿਹਾ ਭੂਆ ਵਰਗੇ ਤਾਂ ਮੰਜੇ ਮੁੰਜੇ ਡਾਹੀ ਬੈਠਿਆ ਵੀ ਆਉਣ ਵਾਲੇ ਆ ਨਾਲ ਕੀ ਸੀਗਾ ਉਹ ਕੀ ਕਹਿੰਦੇ ਆਲੋਏ ਬੈਠੇ ਹਾਂਗੇ ਹੁਣ ਮਾਰ ਰਹੇ ਹਾਂ ਗੱਲਾਂ ਬਾਤਾਂ ਮੰਮੀ ਤਾਂ ਆਰਾਮ ਫਰਮਾ ਰਹੀ ਆ ਹੈਂ ਆਉਂਦੀ ਸੀ ਗੱਡੀ 'ਚ ਆਉਂਦੀ ਨੂੰ ਕੈਸਾ ਲੱਗਾ ਫਿਰ ਓ ਮਾਈ ਗੋਡ ਬਹੁਤ ਵਧੀਆ ਲੱਗਾ ਮੰਮੀ ਦੇ ਮੈਚਿੰਗ ਨਾਲ ਹੀ ਵੇਖ ਇੱਧਰ ਰੰਗ ਵੀ ਸੂਟ ਨਾਲ ਮੈਚਿੰਗ ਸਮਾਨ ਕੱਢ ਕੇ ਲੱਗੇ ਗੰਨਾ ਹਾਂ ਲਓ ਜੀ ਆ ਜਿੱਥੋਂ ਤੱਕ ਤੁਸੀਂ ਦੇਖ ਰਹੇ ਹੋ ਆਪਣੀ ਭੂਆ ਗਵਾਣੀ ਆ ਇੱਟਾਂ ਪੱਥੀਆਂ ਜਾ ਰਹੀਆਂ ਨੇ ਮੌਸਮ ਵਧੀਆ ਹੁਣ ਇੱਟਾਂ ਉੱਟਾਂ ਸੁੱਕ ਦੀਆਂ ਹਨ ਬੜੇ ਇੱਥੇ ਇੱਥੇ ਖੇਡਦੇ ਹੁੰਦੇ ਭਾਈ ਕੇਰਾ ਮੈਂ ਇੱਥੇ ਰਾਜੂ ਦੇ ਕਸਗਿਆ ਮਾਰਿਆ ਜਿਹੜੇ ਬਠਿੰਡੇ ਰਹਿੰਦੇ ਕਸਗਿਆ ਮਾਰਿਆ ਆਪਣੇ
ਭੂਆ ਦੇ ਜੇਠ ਦਾ ਮੁੰਡਾ ਸੀਗਾ ਹੁਣ ਬਠਿੰਡੇ ਰਹਿੰਦੇ ਪੁਲਿਸ 'ਚ ਭਰਤੀ ਹੋ ਗਿਆ ਸੀ ਖੇਡੀ ਹੈਗੇ ਕਸੀਆ ਮਾਰਿਆ ਮੈਂ ਉਹਦੇ ਇੱਥੇ ਕਸੀਆ ਮਾਰ ਕੇ ਜਦੋਂ ਉਹਦੇ ਲਹੂ ਨਿਕਲਣ ਲੱਗ ਗਿਆ ਮੈਂ ਭੱਜ ਗਿਆ ਕਿ ਟੂਟੀ ਥੱਲੇ ਬਹਿ ਗਿਆ ਮੈਂ ਫੁੱਪੜ ਨੂੰ ਗਿਆ ਮੈਨੂੰ ਪਿੰਡ ਛੱਡ ਕੇ ਜਲਦੀ ਤੋਂ ਮੈਂ ਜਾਣਾ ਹੈਗਾ ਅਤੇ ਬਚਪਨ ਦੀਆਂ ਯਾਦਾਂ ਕੀ ਆ ਚੂਪ ਲੈਂਦੀ ਗੰਨਾ ਬਾਬਾ ਗੰਨ ਚੂਖਣ ਲਾ ਦਿੰਦਾ ਗੰਨਾ ਪੋਲ ਲਾਊ ਆਪਾਂ ਜਾਣ ਲੱਗੇ ਹਾਂਗੇ ਫੁੱਫੜ ਜੀ ਨਾਲ ਗਿੱਦੜ ਵੇ ਇੱਕ ਪੂਰੀ ਰਹਿੰਦੀ ਹੈ ਗੰਨੇ ਦੀ ਆਪਣੀ ਚੂਪ ਕੇ ਸਿੱਟਾਂਗੇ ਦੇਖ ਲਾ ਚੁੰਡੀਆਂ ਵੜਦੀਆਂ ਚੁੰਡਾ ਵੜ ਦੂੰ ਮੈਂ ਐਂ ਕਰਕੇ ਲਓ ਵੀ ਅਸੀਂ ਲੈ ਚਿਕਨ ਖਾਣ ਪੀਣ ਲੱਗਦੇ ਹਾਂ ਖਾਣਾ ਚਿਕਨ ਤੁਸੀਂ ਹੈਂ ਜੇ ਖਾਣਾ ਤਾਂ ਖਾ ਲਓ ਤੇ ਨਹੀਂ ਤਾਂ ਫਿਰ ਨਾ ਕਿਉਂ ਪੁੱਛਿਆ ਨਹੀਂ ਸਾਨੂੰ ਚੱਲ ਠੀਕ ਆ ਗੱਲਬਾਤ ਕਹਿੰਦੇ ਐਂਡ ਹੋ ਚੁੱਕੀ ਆ ਹਾਂ ਵੀ ਮਾਸੀ ਮਾਸੀ ਕਿਵੇਂ ਹੱਸਦੀ ਜਾਂਦੀ ਹੈ ਖਾ ਲਈ ਤੂੰ ਰੋਟੀ ਹੈਂ ਛੱਕ ਲਈ ਲਓ ਹੁਣ ਪਰ ਕੈਮ ਚੂਰਨ ਕਾਹਦੇ ਚ ਦੁੱਧ ਚ ਪੀ ਲਿਆ ਦੁੱਧ ਵੀ ਪੀ ਲਿਆ ਤੁਸੀਂ ਤਾਂ ਹੈ ਭੂਆ ਅਸੀਂ ਖੀਰ ਵੀ ਖਾਲੀ ਦੁੱਧ ਵੀ ਪੀ ਲਿਆ ਖੀਰ ਵੀ ਖਾਲੀ ਕੇਲੇ ਵੀ ਖਾਲੇ ਸਭ ਕੁਝ ਫਿਰ ਤਾਂ ਕਬਜ਼ੀ ਹੋ ਜੂਗੀ ਇੰਨਾ ਕੋ ਖਾਲਿਆ ਤੁਸੀਂ ਤਾਂ ਪਤਾ ਅੱਜ ਮੰਮੀ ਨੇ ਕੀ ਕੀਤਾ ਮੰਮੀ ਨੇ ਅੱਜ ਮੈਨੂੰ ਬਰਗੀ ਵੀ ਖਵਾਈ ਇੱਕ ਗੁਲਾਬ ਜਾਮਣ ਵੀ ਖਵਾ ਤੇ ਖਵਾਇਆ ਕਰੋ ਜੀ ਸਾਡੇ ਹੈ ਭੂਆ ਆਪਣੇ ਗੁਲਾਬ ਜਾਮਣ ਕਹਿੰਦੇ ਆ ਨਾ ਦਵਿੰਦਰ ਕੇ ਕਹਿੰਦੇ ਗੁਲਾਬ ਜਾਮਣੂ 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 ਤੁਸੀਂ ਤਾਂ ਰਫੂਜੀਆਂ ਜਾਂਦੇ ਤੁਸੀਂ ਤਾਂ ਦੂਜੇ ਆ ਤੁਸੀਂ ਕਹਦੋ ਮੈਨੂੰ ਫਿਰ ਕੇਲਾ ਲਿਆ ਦੇ ਹੋਰ ਕੀ ਆ ਕੀ ਗੱਲ ਹੋ ਗਈ ਹਾਂਜੀ ਲਓ ਵੀ ਤੇ ਗੱਲਾਂ ਬਾਤਾਂ ਕਰੀਆਂ ਕਾਫੀ ਟਾਈਮ ਬਾਅਦ ਆਏ ਸੀਗੇ ਭੂਆ ਕੋਲੇ ਘੱਟੋ ਘੱਟ ਸਾਲ ਡੇਢ ਸਾਲ ਹੋ ਦੋ ਸਾਲ ਹੀ ਹੋ ਗਏ ਹੋਣੇ ਜਦੋਂ ਅਸੀਂ ਰਾਤ ਲਾ ਕੇ ਗਏ ਤੈਨੂੰ ਪਤਾ ਇੱਥੇ ਨਹੀਂ ਤਾਂ ਅਸੀਂ ਕੀ ਕਰਦੇ ਹੁੰਦੇ ਹਾਂ ਆ ਗਏ ਭੂਆ ਪਾਣੀ ਪੀ ਲਿਆ ਚੰਗਾ ਫਿਰ ਆਵਾਂਗੇ ਦਹਾਂਗੇ ਦਿਨਾਂ ਨੂੰ ਅਤੇ ਲਓ ਵੀ ਹੁਣ ਆਪਾਂ ਕਰਨ ਲੱਗੇ ਹਾਂ ਵਲੋਗ ਦਾ ਐਂਡ ਅਤੇ ਕਰਦੇ ਹਾਂ ਗੱਲਾਂ ਬਾਤਾਂ ਮਿਲਦੇ ਹਾਂ ਜਲਦੀ ਇੱਕ ਹੋਰ ਨਵੇਂ ਵਲੋਗ ਨਾਲ ਟਿਲ ਤੈਨੂੰ ਬਾਬਾ ਟੇਕ ਕੇਅਰ ਗੁੱਡ ਨਾਈਟ ਹੋ ਸਕਦਾ ਇੱਕ ਅੱਧੀ ਕਲਿੱਪ ਫੇਰ ਪਾ ਦਈਏ ਓਕੇ ਬਾਏ।